ਤੁਹਾਡਾ ਸੀਆਈ ਸਟਾਫ ਦਾ ਗੁੰਡਾ ਗੁਰਵਿੰਦਰ ਸਿੰਘ ਸੀਆਈ ਵਾਲ ਚ ਲੱਗਿਆ ਹੋਇਆ। ਪਿਛਲੇ 3 ਮਹੀਨਿਆਂ ਤੋਂ ਇਹ ਵਿਧਵਾ ਔਰਤ ਹੈ, ਇਹਨੂੰ ਫਾਲੋ ਕਰ ਰਿਹਾ ਸੀ, ਇਹਨੂੰ ਕਹਿ ਰਿਹਾ ਸੀ ਮੇਰੇ ਨਾਲ ਸਰੀਰਕ ਸੰਬੰਧ ਬਣਾ। खाकी दा जिन्हां ने इज्जत ते सत्कार वधाउणा है, ओही खाकी नूं दागदार करदे दिखाई दे रहे ने, ते खाकी दी मर्यादा रखण वालियां दे काले कारनामियां कारण आए दिन खाकी शर्मसार हो रही है। कदे कोई खाकी दे रोह च गरीब दे टोकरे नूं लत मारदा है, ते कदे कोई शराब पी के आम लोकां नूं गालां कढ़दा नजर आ रहा है। यही नहीं, कदे दुकानदारां कदे बुजुर्गां आदि नूं अपमानित करन दीआं वी पुलिस वल्लों लगातार घटनावां सामने आ रहियां ने। पर अज जो वीडियो वायरल हो रही है, ओह एक ASI दी घटिया करतूत दी शर्मसार करन वाली वीडियो है, जिसनूं देख के हर कोई शर्मसार हो रहा है ते लानता भी पा रहा है। लोकां वल्लों तां इत्थों तक कहा जा रहा है कि जदों पाप दा कड़ा भरदा है तां अजिहियां कालियां करतूतां कारण ही अजिहे लोक शिकंजे विच आउंदे ने। दरअसल मामला बठिंडा जिले दा दस्सिया जा रहा है, जिथे CI स्टाफ दे ASI नूं इक विधवा औरत नाल जबर जना करदे समय पिंड बाढ़ दे लोकां ने रंगे हत्थी फड़िया। तुसी देख सकते हो कि वीडियो विच फड़े जान तो बाद किवें ASI मगरमच्छ दे आंसू बहा रहा है। दस्या जा रहा है कि ASI ने पीड़िता दे लड़के उत्ते नशा तस्करी दा केस दर्ज कीता सी, जिस तो बाद औरत दी मदद करन बदले उस नाल जबर जना करदा रहा, ते जदों मंगलवार देर रात ASI औरत दे घर पहुंचा तां पिंड वालिया ने उसनू रंगे हाथी फड़ के पुलिस दे हवाले कर दिता। उते सिविल हस्पताल विखे औरत दा मेडिकल करवाया गया, जिथे उसने इंसाफ दी गुहार लगाई है। हाँ जी, पहला तो मतलब मेरा इतने सीधा होना जाना भैन है मेरी उत्थे कर रहा है जी, उतों मेरा फोन जब मैंने फॉलो कर लगे जी, हूँ इन्हें बहुत व्डिया धमकियां दिखा, पहला मैंने मेरे न गल करे जी, फिर मैनू 6 तरीक न घरों आ के मेरे बच्चे लै गए जी, गलत इन्होंने आप ही कुछ लिया जी, जमीन वगैरह सानू कोई पता नहीं जिस गल का, फिर भी इन्होंने कहा जी मेरे न गल कर ला, नहीं मैं तेरे बच्चे से एड्डा व्डा परचा पाऊँ 10 साल जेल चो निकलता जी, फिर इन्हें मैनू कहा भी मेरे ना गल कर, फिर मैं भी मैं बच्चे की खातर मैनू मजबूर होना पाया जी, मैं फिर इन्हें मैंने कहा भी मैं तेन पिंड छड़ के आऊँगा जी, इन्हें मैनू 10 तरीक न बीबी वाले चौंक चो मैनू बिठाया सर्दी से, तो कंचिया तो मंडी चारे जी, अच्छा राह च खड़ा जी, राह च खड़ के मेरे ना भला प्यार करे जी, गड्डी दे विच करे जी, अदेश हस्पताल दे कोल करे जी। अच्छा, कल जी फिर कहता जी मैं घर आऊँगा जी, आऊँगा जी, फिर इन्हें मैंने बहुत धमकियां दी, रात 11 बजे घर आया जी, मैं फिर पहला बंद पहला भी दस्या से उन्होंने, इन्होंने सुनी नहीं जी, कहता कोई नहीं फिर की है, इन्हें कोई इग्नोर करती गल, मेरे पापा भी पता से, मेरिया भैनों भी पता से दसिया सी, फिर मैं कल उन्होंने फिर मदद मंगी भी नहीं, मैं कुछ खा के मर जूँ, मेरे बच्चे भी डाता इन्होंने जी, फिर यह 10 तरीक न पहला 6 तरीक न घर गए, 50-60 हज़ार रुपये घर पिया सा कणक वाला वो लेके आए जी, फिर इन्होंने मैंने दोबारे फिर कहा भी सानू इस नंबर पर फोन कर लियो, मैं नंबर भी दिते इन्होंने 3-4 जी, मैं उस नंबर पर मैंने कहते भी तुम कल ही आए हो, किसी होर बंदे नहीं लैके आओ, मैं अपने भाण जी लैके CI1 स्टाफ च गई, फिर ये कहते भी दसो किन्ने पैसे दिने, इन्होंने मैंने कहा 2 लाख रुपया दे दो, मैं भी मेरे को इन्ने है नहीं, मैं 1 लाख रुपया कुछ मेरी भैन ने करे कुछ, मैं पुछो तो फैनसाल तो 50 हज़ार रुपये फड़ के ले जी। उत्थे जी एक तो यह मैं उदो इन्ना नहीं जानती, 4-5 सके, एक कुलविंदर नाँ का सी, हाँ जी मैं इन्ना नहीं जानती, यहाँ नाम गुरविंदर है जी। किन्ने टाइम तो मतलब पिछे इन 3 महीने हो गए जी, 4 महीने पहला तो कर रहा है जी, या तो मेरे ना गल कर, हाँ जी मांग करते मंग करते जी, मेरे ना इंसाफ होना चाहिए, मेरा बच्चा पढ़ता सी 20 साल की उम्र है जी, वह नजायज फसाया गया जी, मेरे बच्चे क्यों फसाया, उन्होंने मैनू कह रहे थे मेरे नाल गल कर जी, पर मैं डरी हुई सी, पहला मैं आया सी भी कोई गल नहीं, हूँ उन्हें जमा ही हद ही करती जी, जो तो बच्चे दे झूठा केस पाता घर लिया के आप ही फीम लिया के रख के, मेरे बच्चे कोरोना होया वैसा वो बेड से रैसट कर रहा है, तकरीबन 6 तरीक न सुबह का 8:30 तकरीबन 9 का टाइम सगा, ये 4-5 मुलाजम घरों गए आ गड्डी लै गए मोटरसाइकिल लै गए जी, हाँ कहते कह रहा जी मैं मेरे ना गल कर ला, तेरे बच्चे मेरिया गवाही मैं गवाही मुकर जूंगा, तेरे बच्चे मैं छड़ा दूंगा, हाँ कितने चेर तो परेशान कर दिया 3-3.5 महीने हो गए, लगता है मैं
ਦੇਖੋ ਮੇਰੇ ਨਾਲ ਖੋਦੀ ਪੁਲਿਸ ਮੁਲਾਜ਼ਮ ਨੇ ਕੁਛ ਕਰਿਆ, ਮੈਂ ਕਿਵੇਂ ਵਿਸ਼ਵਾਸ ਕਰ ਲਵਾਂ। ਬਸ ਮੇਰੀ ਸੱਚ ਬਿਠਾ ਕੇ ਮੇਰੇ ਬੱਚੇ ਦੀ ਸਾਰੀ ਇਨਕੁਆਇਰੀ ਕਰੀ ਜਾਵੇ ਵੀ ਕੀ ਗਲਤ ਆ ਕੀ ਸਹੀ ਹੈ, ਮੈਨੂੰ ਸਾਰਾ ਸਹੀ ਮੇਰਾ ਇਨਸਾਫ ਕਰਿਆ ਜਾਵੇ। ਤੁਸੀਂ ਉਹ ਦੱਸੋਗੇ ਫੀਮ ਘਰੇ ਰੱਖਦੇ ਸੀ ਕਿੰਨੀ ਕਿੰਨੀ ਰੱਖਦੇ? ਤਕਰੀਬਨ ਪਤਾ ਨਹੀਂ ਜੀ, ਪਰ ਸਾਨੂੰ ਅਸੀਂ ਇਹ ਪੁੱਛਿਆ ਵੀ ਜੀ ਸਾਨੂੰ ਕਿੰਨਾ ਤੁਸੀਂ ਪਰਚਾ ਪਾਓਗੇ, ਕਹਿੰਦੇ 300 ਗ੍ਰਾਮ ਰੱਖਾ ਹੀ ਰੱਖੀ ਉਹਨਾਂ ਨੇ, ਕਹਿੰਦੇ 400 ਦਾ ਪਾਵਾਂ। ਫਿਰ ਬੱਚੇ ਨੂੰ ਵੀ ਇਹਨਾਂ ਨੇ ਕਿਹਾ, ਉੱਥੇ ਬੱਚੇ ਨੇ ਵੀ ਕੋਈ ਗੱਲਾਂ ਸੁਣੀਆਂ ਵੀ ਆਪਾਂ ਨੂੰ ਕਿਹੜਾ ਕਿਸੇ 'ਤੇ ਪਾਉਣਾ ਚਾਹੀਦਾ। ਹਾਂਜੀ, ਫਿਰ ਇਹਨਾਂ ਨੂੰ ਮੈਂ ਇਕੱਲੀ ਜਾਂਦੀ ਸੀਗੀ ਜੀ ਉੱਥੇ, ਇਹਨਾਂ ਨੇ ਮੈਨੂੰ ਇੱਥੇ ਵੀ ਇੱਕ ਉਹਦੇ ਵੀ ਜਿਹਦੇ ਬੱਚੇ ਨੂੰ ਫੜਿਆ ਉਹਦੇ ਮੈਨੂੰ ਗੱਡੀ 'ਤੇ ਬਿਠਾ ਕੇ ਲਾਲ ਸਿੰਘ ਬਸਤੀ ਲੈ ਕੇ ਗਏ ਆ। ਫਿਰ ਇਹਨੇ ਮੈਨੂੰ ਇਹ ਕਹਿਣ ਲਾ ਤਾ ਮੈਨੂੰ ਵੀ ਮੈਂ ਤਾਂ ਬੱਚੇ ਨੂੰ ਛੁਡਾ ਸਕਦਾ, ਮੈਂ ਛੁਡਾ ਦੂੰਗਾ। ਮੈਨੂੰ ਐਂ ਹੋ ਗਿਆ ਵੀ ਮੇਰਾ ਬੱਚਾ ਮੇਰੇ ਘਰੇ ਆ ਗਿਆ। ਹਾਂਜੀ, ਨਹੀਂ ਹੈ ਜੀ। ਬੇਟਾ ਜੀ ਫੀਮ ਦਾ ਪਾਇਆ ਜੀ, ਲੈ ਕੇ ਤਾਂ ਘਰੋਂ ਆਏ ਆ ਜੀ, ਇਹਨਾਂ ਨੇ ਅਖਬਾਰ 'ਚ ਲਾਤਾ ਜੀ ਵੀ ਭੁੱਚੋ ਕੈਂਚੀਆਂ ਤੋਂ ਚੱਕਿਆ ਜੀ, ਘਰੋਂ ਗੱਡੀ ਲੈ ਕੇ ਆਏ ਆ, ਮੋਟਰਸਾਈਕਲ ਲੈ ਕੇ। ਕਿਹੜੀ ਗੱਡੀ ਸੀ? ਗੱਡੀ ਹੈਗੀ ਜੀ ਸਕੋਡਾ ਜੀ। ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗਦੇ? ਬਸ ਜੀ ਮੇਰੇ ਨਾਲ ਇਨਸਾਫ ਕਰਿਆ ਜਾਵੇ, ਬਸ ਸੈੱਟ ਬਿਠਾ ਕੇ ਮੇਰੀ, ਹਾਂਜੀ ਮੇਰੀ ਸੈੱਟ ਬਿਠਾ ਕੇ ਮੇਰੀ ਉਹਦਾ ਫੈਸਲਾ ਹੋਣਾ ਚਾਹੀਦਾ ਜੀ ਮੇਰੇ ਬੱਚੇ ਦਾ ਬਸ। ਹਾਂ, ਮੇਰਾ ਨਾਮ ਭੋਲਾ ਸਿੰਘ ਮਾਨ ਹੈ ਜੀ, ਮੈਂ ਬਲਾਕ ਸੰਮਤੀ ਸਾਬਕਾ ਮੈਂਬਰ ਹਾਂ। ਅਤੇ ਕੀ ਗੱਲ ਹੋਈ ਹੈ ਜੀ? ਗੱਲ ਇਹ ਹੋਈ ਹੈ ਜੀ, ਤਕਰੀਬਨ 20 ਕੁ ਦਿਨ ਪਹਿਲਾਂ ਮੈਨੂੰ ਇਸ ਇੱਕ ਜਨਾਨੀ ਨੇ, ਬਾਠਾ ਪਿੰਡ ਦੀ ਵਿਧਵਾ ਜਨਾਨੀ ਨੇ ਕਿਹਾ ਵੀ ਇੱਕ ਮੈਨੂੰ ਥਾਣੇਦਾਰ ਪਰੇਸ਼ਾਨ ਕਰ ਰਿਹਾ ਗੁਰਵਿੰਦਰ ਸਿੰਘ। ਮੈਂ ਉਹਨੂੰ ਕਿਹਾ ਅਤੇ ਉਹ ਮੈਨੂੰ ਵੀ ਪੁੱਠਾ ਬੋਲਿਆ, ਅਤੇ ਉਹ ਉਸ 'ਤੇ ਇੰਨਾ ਲੱਟੂ ਹੋਇਆ ਸੀ ਕਿ ਕਹਿੰਦਾ ਸੀ ਮੇਰੇ ਨਾਲ ਪਿਆਰ ਕਰ, ਮੇਰੇ ਨਾਲ ਸੰਬੰਧ ਬਣਾ, ਪਹਿਲਾਂ ਤੋਂ ਹੀ 2-3 ਮਹੀਨਿਆਂ ਤੋਂ ਕਰ ਰਿਹਾ ਸੀ ਪਰੇਸ਼ਾਨ। ਤਾਂ ਫਿਰ ਜਦੋਂ ਉਹਦੇ ਨਾਂ ਲੋਟ ਆਈ ਤਾਂ ਉਹਨੇ ਉਹਦੇ ਬੱਚੇ ਨੂੰ ਚੱਕ ਲਿਆ ਇੱਕ ਦਿਨ 6 ਤਰੀਕ ਨੂੰ ਆ ਗਈ 9 ਵਜੇ ਘਰੋਂ, ਅਤੇ ਕੁਛ ਪੈਸੇ ਵੀ ਚੱਕ ਲਿਆ 50-60 ਹਜ਼ਾਰ ਰੁਪਇਆ, ਅਤੇ ਪਰਚਾ ਵੀ ਦੇ ਤਾ, ਪੈਸੇ ਵੀ ਲੈ ਲਏ, ਅਤੇ ਉਸ ਤੋਂ ਬਾਅਦ ਫਿਰ ਬਲੈਕਮੇਲਿੰਗ ਸ਼ੁਰੂ ਕਰਤੀ ਵੀ ਮੈਂ ਹੀ ਗਵਾਹੀ ਦੇਣੀ ਆ, ਮੈਨੂੰ ਪਿਆਰ ਹੋ ਗਿਆ ਤੇਰੇ ਨਾਲ, 100 ਤੋਂ ਵੱਧ ਰਿਕਾਰਡਿੰਗਾਂ ਜੀ ਉਹਦੀਆਂ। ਅਤੇ ਫਿਰ ਇੱਕ ਦਿਨ 10 ਤਰੀਕ ਨੂੰ ਗੱਡੀ 'ਚ ਉਹਨੂੰ ਲਿਜਾ ਕੇ ਉਹਨੇ ਬਲਾਤਕਾਰ ਕੀਤਾ। ਫਿਰ ਕਹਿਣ ਲੱਗ ਗਿਆ, ਮੈਂ ਅੱਜ 11 ਤਰੀਕ ਨੂੰ ਫਿਰ ਫੋਨ ਕਰਨ ਲੱਗ ਗਿਆ, ਕਹਿੰਦਾ ਮੈਂ ਅੱਜ ਰਾਤ ਨੂੰ ਆਊਂਗਾ ਤੇਰੇ ਘਰ। ਅਤੇ ਅਸੀਂ ਉਹਨੇ ਸਾਨੂੰ ਦੱਸਿਆ ਹੋਇਆ ਸੀ ਪਹਿਲਾਂ ਵੀ, ਫਿਰ ਅਸੀਂ ਆਖਿਆ ਵੀ ਆਉਣ ਦਿਓ। ਅਸੀਂ ਉੱਥੇ ਪਿੰਡ ਵਾਸੀਆਂ ਦੇ ਨਾਲ ਰਲ ਕੇ ਟਰੈਪ ਲਾ ਕੇ, ਅਤੇ ਜਦੋਂ ਉਹ ਘਰ ਆਇਆ ਅਤੇ ਉਹਨੇ ਬਲਾਤਕਾਰ ਕਰਨਾ ਸ਼ੁਰੂ ਕੀਤਾ, ਅਸੀਂ ਉਹਨੂੰ ਰੰਗੇ ਹੱਥੀਂ ਉੱਪਰੋਂ ਫੜਿਆ ਜੀ, ਅਤੇ ਅਸੀਂ ਉਹਦੇ ਖਿਲਾਫ਼ ਸਖ਼ਤ ਕਾਰਵਾਈ ਦੀ ਮੰਗ ਕਰਦੇ ਹਾਂ। ਜਿਹੜੇ ਬੱਚੇ 'ਤੇ ਪਰਚਾ ਦਿੱਤਾ ਸੀ ਉਹ ਕੀ ਨਜਾਇਜ਼ ਹੀ ਦਿੱਤਾ? ਉਹ ਨਜਾਇਜ਼, ਬਿਲਕੁਲ ਨਜਾਇਜ਼ ਜੀ। ਇਹਨਾਂ ਦੀਆਂ ਫੋਨ ਕਾਲ ਦੀਆਂ ਜਿਹੜੀਆਂ ਲੋਕੇਸ਼ਨਾਂ ਕਢਾਈਆਂ ਜਾਣ, ਉਹਨੂੰ ਘਰੋਂ ਲਿਆਇਆ 6 ਤਰੀਕ ਨੂੰ 9 ਵਜੇ, ਅਤੇ ਉਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ। ਸੈੱਟ ਬਣਾ ਕੇ ਅਸੀਂ ਸੈੱਟ ਤੋਂ ਮੰਗ ਕਰਦੇ ਹਾਂ ਵੀ ਸੈੱਟ ਬਣਾਈ ਜਾਵੇ। ਨਾ ਜੀ, ਬਿਲਕੁਲ ਨਹੀਂ, 20 ਸਾਲ ਦਾ ਬੱਚਾ ਜੀ, ਓ ਟੀ ਦਾ ਡਿਪਲੋਮਾ ਕਰਕੇ ਪੇਪਰ ਦੇ ਕੇ ਹਟਿਆ ਸੀ, ਕਰੋਨਾ ਆ ਗਿਆ ਉਹਨੂੰ, ਉਹ ਬੈੱਡ 'ਤੇ ਸੀ, ਅਤੇ ਬਿਲਕੁਲ ਹੀ ਸਰੀਫ, ਉਹ ਤਾਂ ਚਾਹ ਵੀ ਨਹੀਂ ਪੀਂਦਾ ਜੀ ਬੱਚਾ। ਨਹੀਂ ਨਹੀਂ, ਪਹਿਲਾਂ ਤੋਂ ਸੰਪਰਕ ਸੀ, ਇਹ ਬਠਿੰਡੇ ਕਿਤੇ ਮਿਲਿਆ ਸੀ ਇਹਨਾਂ ਨੂੰ, ਇਹ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ, ਇਹਨਾਂ ਦੀ ਸਿਸਟਰ ਆ ਇੱਥੇ, ਅਤੇ ਉਦੋਂ ਕਿਤੇ ਮਗਰ ਲੱਗਿਆ ਇਹ, ਅਤੇ ਉਦੋਂ ਬਾਅਦ ਮਤਲਬ ਇਹ ਕਹਿੰਦਾ ਮੈਨੂੰ ਤੈਨੂੰ ਦੇਖ ਕੇ ਪਿਆਰ ਹੋ ਗਿਆ, ਜੇ ਹੋ ਗਿਆ ਉਹ ਹੋ ਗਿਆ, ਬਹੁਤ ਪਿਛਲੇ ਮਹੀਨਾ 1.5 ਮਹੀਨੇ 2 ਮਹੀਨਿਆਂ ਤੋਂ ਇਹ ਪਰੇਸ਼ਾਨ ਕਰ ਰਿਹਾ ਸੀ। ਤੁਸੀਂ ਰੋਪੀ ਨੂੰ ਫੜਿਆ ਗਿਆ ਅਤੇ ਉਹਨੂੰ ਹੁਣ ਕਿਹਦੇ ਹਵਾਲੇ ਕਰਤਾ ਜੀ? ਅਸੀਂ SHO ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਫੋਨ ਕਰਕੇ ਉਹਨੂੰ ਕੁੱਟਿਆ ਨਹੀਂ ਮਾਰਿਆ ਨਹੀਂ, ਉਹਨਾਂ ਦੇ ਹਵਾਲੇ ਕਰਤਾ SHO ਨਥਾਣਾ ਨੇ। ਅਤੇ ਜਿਹੜੀ ਔਰਤ ਹੈਗੀ ਹੁਣ ਹਸਪਤਾਲ ਦਾਖਲ ਹੈ ਜੀ, ਉਹਨਾਂ ਦਾ ਡਾਕਟਰੀ ਮੈਡਮ ਕਿੱਥੋਂ ਦੇ ਹਸਪਤਾਲ 'ਚ? ਬਠਿੰਡਾ ਦੇ ਸਿਵਲ ਹਸਪਤਾਲ। ਉੱਥੇ SSP ਬਠਿੰਡਾ ਭੁਪਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਜਾਣਕਾਰੀ ਮਿਲਦਿਆਂ ਹੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀ ਨੂੰ ਡਿਸਮਿਸ ਵੀ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਔਰਤ ਦੇ ਲੜਕੇ ਤੇ NDPS ਦਾ ਮਾਮਲਾ ਦਰਜ ਕੀਤਾ ਗਿਆ ਜਿਸ ਲਈ ਸਿੱਟ ਬਿਠਾ ਦਿੱਤੀ ਗਈ ਹੈ, ਜਿਸ ਵਿੱਚ ਜੋ ਵੀ ਕੋਈ ਦੋਸ਼ੀ ਪਾਇਆ ਗਿਆ ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ। ਗੁਜ਼ਰੀ ਰਾਤ ਇੱਕ ਬਹੁਤ ਹੀ ਘਿਨਾਉਣਾ ਇੰਸੀਡੈਂਟ ਹੋਇਆ ਸੀਗਾ ਥਾਣਾ ਨਥਾਣੇ ਦੇ ਏਰੀਏ ਦੇ ਵਿੱਚ, ਜਿੱਥੇ ਕਿ ਸਾਡਾ ਇੱਕ ਡਿਸਟ੍ਰਿਕਟ ਪੁਲਿਸ ਦਾ ASI ਗੁਰਵਿੰਦਰ ਸਿੰਘ 23-15 ਜਿਸਦਾ ਨੰਬਰ ਹੈਗਾ, ਉਹ ਇੱਕ ਵਿਧਵਾ ਔਰਤ ਦੇ ਘਰ ਜਾ ਕੇ ਇਤਰਾਜ਼ਯੋਗ ਹਾਲਤ ਦੇ ਵਿੱਚ ਉਹਦੇ ਔਰਤ ਦੇ ਰਿਸ਼ਤੇਦਾਰਾਂ ਵੱਲੋਂ ਉਸਨੂੰ ਫੜਿਆ ਗਿਆ ਹੈ ਮੌਕੇ 'ਤੇ। ਅਤੇ ਜਦੋਂ ਇਹ ਇਨਫੋਰਮੇਸ਼ਨ ਮੇਰੇ ਪਾਸ ਪੁੱਜੀ ਸੀਗੀ ਤਾਂ ਮੈਂ ਤੁਰੰਤ ਆਪਣੇ ਜਿਹੜੇ ਕੰਸਰਨਡ SHO ਹੈਗੇ ਆ ਉਹਨਾਂ ਨੂੰ ਡਾਇਰੈਕਸ਼ਨਸ ਦਿੱਤੀ ਸੀ ਵੀ ਇਮੀਡੀਏਟ ਲੜਕੀ ਨੂੰ ਇੱਥੇ ਹੋਸਪਿਟਲ ਸ਼ਿਫਟ ਕਰਕੇ ਉਸਦਾ ਸਟੇਟਮੈਂਟ ਰਿਕਾਰਡ ਕੀਤੀ ਜਾਵੇ। ਉਹ ਲੇਡੀ ਦੀ ਵੀ ਸਟੇਟਮੈਂਟ ਅਸੀਂ ਰਿਕਾਰਡ ਕਰਕੇ ਅਤੇ ਅਸੀਂ FIR ਰਜਿਸਟਰ ਕਰ ਲਈ ਹੈਗੀ ਹੈ, FIR ਨੰਬਰ 68
डेटेड 12/5/81 अंडर सैक्शन 376 थाना नथाना। तो इस दे विच असी जिहड़ा अक्यूज हैगा उसनू अरैसट कर लिया हैगा। बाकी ब्रदर जिहड़े उन्हें जिहड़ी उहदी स्टेटमेंट रिकॉर्ड कीती है उहदे विच कोई भी ऐसा कोई नहीं उन्हें जिक्र किया हैगा भी उत्तों कोई पैसे भी लैके गए है, बट असी इस एंगल तो इनवैसटीगेट कर लां है। बिल्कुल इनवैसटीगेशन होंदा की है, इनवैसटीगेशन यही है जो उहदी स्टेटमेंट हैगी है उसते ऑफेंस जो बनता सीगा उहदे मुताबक असी उहदी वीडियो आई है सामने उस मुताबक असी उहदे ते FIR रजिस्टर कर दिती हैगी है। नहीं वो असी ये भी एक गल आई है भी लड़के तो भी अबाउट 6 तरीक नूं लड़के तो 400 ग्राम अफीम मिली सीगी ते वो भी कह रहे भी गलत केस रजिस्टर होया बट असी उत्ते सेट कॉन्स्टिट्यूट कर देंगे ते असी इन्वेस्टिगेट कर लेंगे। हुण तां रगड़ी कीड़ी लाई गई सर? हाँ जी हुण तां रगड़ी कीड़ी लाई 376 ਬ੍ਰਦਰ ਇਨਵੈਸਟੀਗੇ ਉਹਨਾਂ ਨੇ ਹੁਣ ਦੱਸਿਆ ਨਾ ਇਹ ਗੱਲ ਤੁਹਾਡੇ ਤੋਂ ਹੀ ਤੁਹਾਡੇ ਮਾਰਫਤ ਆ ਰਹੀ ਹੈ ਅਸੀਂ ਉਹਦੀ ਸਿੱਟ ਬਣਾ ਕੇ ਅਸੀਂ ਇਨਵੈਸਟੀਗੇਟ ਕਰ ਲਾਂਗੇ ਜੇ ਸਾਡੇ ਕਿਸੇ ਮੁਲਾਜ਼ਮ ਹੋਰ ਦਾ ਵੀ ਕਸੂਰ ਹੈ ਵੀ ਟੇਕ ਐਕਸ਼ਨ। ਉਹਨੂੰ ਅਸੀਂ ਡਿਸਮਿਸ ਕਰਤਾ ਜੀ ਸਰਵਿਸ ਤੋਂ ਡਿਸਮਿਸ। ਬਠਿੰਡਾ ਤੋਂ ਨਾਇਬ ਸਿੰਘ ਸਿੱਧੂ ਦੀ ਰਿਪੋਰਟ। ਵਧੇਰੇ ਖਬਰਾਂ ਲਈ ਤੁਸੀਂ ਦੇਖਦੇ ਰਹੋ ਅਜੀਤ ਵੈਬ ਟੀਵੀ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।